देखो अडॉप्शन वर्ड आ जेड़ा बड़ा चैलेंजिंग वर्ड है। सब तो पहला पेरेंट्स के मन च यह आ जाता कि असी बच्चे नू दसना है कि नहीं दसना कि मैं अडोप्टेड हाँ, तो बच्चे नू दसना बहुत जरूरी है। फिर अगला सवाल आता है कि किस उम्र च दसती है, तो मैं रेकमेंड करती हाँ कि 6 to 8 साल की उम्र च बच्चे नू बड़ी क्लैरिटी नाल दस देना चाहिए कि वह अडोप्टेड है। साढ़े कोल बच्चे आए अल्फ नंगा बच्चा ठंड दे विच ट्रक दे टायर दे कोल रख्या होया जनवरी दे दिनां च न्यूबॉर्न बिल्कुल नंगा, वो ट्रक दे ड्राइवर दी नज़र पता नहीं परमात्मा ने मैं क्या ना वधी हुंदी आ बच्चे दी उहदी पैगी उहने अपनी कोटी ला के पहला बच्चे नू लपेटिया। एक तुहानूं मैं पहला दस के हटी हाँ, बच्ची मिली डस्टबिन च, एक बच्ची मिली पॉलीथिन च लपेटी हुई है, किसी ने प्लॉट च सिटनी होगी उह ग्रिल ते लटक गई, जो कढ़ी तो ऑलमोस्ट नीली सी, वह भी वेंटिलेटर पर रही। एक बच्ची मिली जिहदी फोस्ट डिलीवरी हुई, वीर और भैन करोना चो लैके आए थे और फोस्ट डिलीवरी करा के सड़क पर ही सुट के किसी को पता ना चले, वो इंजैक्शन लगे क्योंकि बच्चे के लंग्स डिवेलप्ड नहीं सके। जिदन भी साड़ी इतने अडोप्शन होंगी असी सैलीब्रेट करीदा कि एक बच्चे असी एक परिवार देता रिश्ते देते, वह भी है नॉर्मल बच्चा लैना है स्पैशल नीड लैना है, वह सारिया चीज़ा फॉर्म के पुछिया गई ने, वो पेरेंट्स ने भरना होंगे। हाँ जी स्पैशल नीड बच्चे ने जोड़े साड़ी संस्था तो 99% बच्चे ने जोड़े वह USA कैनेडा यूरोप च गए हैं, वो सारे बच्चे HIV पॉजिटिव ने, या जोड़े बच्चों कैटरैक्ट या स्क्विंट आई की प्रॉब्लम है वो सारे बच्चे अमेरिका या कैनेडा या यूरोप च गए ने। इत्थे अडोप्शन देखो अज भी एक टैबू मन्या जांदा कि आपां किसे दा खून असीं क्यों अपने घर च लैके आई, सही है, एक टैबू है। इसे तरह बाहरले देश पता नहीं साडे मन च कीड़ी सल्तनत चली जांदी हुंदी है ना वी साडा खून जिहदे च दस्या जांदे कि उहनां ने स्पैशल नीड बच्चा क्यों लैना है, उहनां दे अपने बायोलॉजिकल 2-3 बच्चे हुंदे ने, फिर उह तीसरा या चौथा बच्चा स्पैशल नीड लैंदे ने। उह ब्लाइंड सी एंड शी वाज बॉर्न विद 1 किडनी, वो एट प्रेजेंट USA है। अच्छा पीएनओ पॉडकास्ट में सारे सज्जनों का स्वागत। दोस्तों मैं सुखमैप सिंह सिद्धू धाम तलवंडी खुरद तो थोड़े नाल जुड़े हाँ। यह वो स्थान है जिथे वो बच्चे जिन्होंने मापे नहीं संभालना चाहते ज किसी कारण मापे तो बच्चे अलग हो जाते हैं, वह बच्चे इस बाल घर के आते हैं। SGB बाल घर दुनिया के हुण चर्चा के कारण, क्योंकि इतों जोड़े बच्चे गोद दिते जाते हैं वह बहुत चंगी थावान पहुँच गोद लैन में लैके बहुत सारिया मिथां ने, बहुत सारे विचार ने, बहुत सारिया अफवाह ने, पर कानून की है एक तो यह गल करांगे, कुछ क गल्लां असीं होर करांगे और खास करके इस बाल घर दीआं कई प्राप्तियां जिहड़ियां उहनां दा जिक्र करन दे वास्ते साडे नाल शामिल है एकमदीप कौर जिहड़े इस बाल घर दे विच अडॉप्शन इंचार्ज ने। एकम जी स्वागत, सति श्री अकाल। जिहड़े बच्चे ने जी इत्थे आ जांदे ने फिर वह अगे गोद लैण दा जिहड़ा प्रोसैस है वह की हुंदा? बच्चे जिहड़े भी बच्चे बाल घर दे विच आउंदे ने इह जे किसी ने भी अगर बच्चों लिए कोई संस्था चलानी है उन्हों भारत सरकार के अंडर जे जे एक्ट है एक वो अंडर रजिस्टर होना पैंदा है। सैक्शन 65 है जो चाइल्ड केयर इंस्टीट्यूशन लिए होंदा है और एक अनदर सैक्शन है जो अडोप्शन एजेंसी लिए होंदा है और उस तो बाद ये बच्चे ऑनलाइन पोर्टल पर रजिस्टर होकर ही संस्था के आते हैं। हर डिस्ट्रिक्ट दे विच बाल भलाई कमेटी है, बाल भलाई कमेटी कोल क्लास 1 बेंच ऑफ मजिस्ट्रेट्स दीयां पावर्स ने बच्चियां वास्ते और उन्हां दे ऑर्डर्स तो बाद ही ये बच्चा संस्था दे विच भेजिया जांदा है और जिहड़ी अडोप्शन है वह भी ऑनलाइन है, सारे बच्चियां दा पूल भी ऑनलाइन है और जिहड़े भी पेरेंट्स ने अडोप्शन करनी है एक वैबसाइट है cara.wcd.gov.in, ये वैबसाइट पर पेरेंट्स हैड पर जाके वो रजिस्टर कर सकते हैं। जिहड़े भी रिक्वायर्ड डॉक्यूमेंट्स ने वो उन्होंने अपलोड करने ने, फिर उन्होंने फिजिकल वेरीफिकेशन एजेंसी कर दी है और फिर वो लाइन च लग जाते हैं। ये रिक्वायरमेंट भी होंगी मेल फीमेल की या नहीं? हाँ जी वो एक डिटेल, हाँ जी वो एक डिटेल्ड फॉर्म होंगे जिदे विच के तुसी जो भी बॉय लैना गर्ल लैना किस एज का लैना एज की भी एलिजिबिलिटी होंगी। थर्ड जेंडर बारे भी कुछ है? हाँ जी यस, वो मैं नेक्स्ट कहन लगी सी अदर, वो भी है
नॉर्मल बच्चा लेना है, स्पेशल नीड लेना है, वह सारिया चीज़ा फॉर्म के पुछिया गई ने, वह पेरेंट्स ने भरना होंगे। स्पेशल बच्चों को भी अडॉप्ट करते हैं लोग? हाँ जी, स्पेशल नीड बच्चे ने जिहड़े साडी संस्था तो 99% बच्चे ने जिहड़े वह USA कैनेडा यूरोप च गए ने। अच्छा, इंडिया दे विच स्पेशल नीड अडॉप्शन सिर्फ मेरी एक हुई है जो मेरे ध्यान च है, और वह भी बच्चे नो माइनर हार्ट फिस्टूला सी ओदे ओदे च, और वह या तो अपने आप रिकवर हो जाता है या सर्जरी नाल रिकवर हो जाता है। जिहड़ियां भी मेजर एलमेंट्स सी बच्चों नू, जिवें सरेब्रल पॉलसी है, ब्लाइंड ने बच्चे, ऑटिस्टिक ने, डैफ एंड डम ने, वो सारे बच्चे HIV पॉजिटिव ने, या जिहड़े बच्चों नू कैटरैक्ट या स्क्विंट आई की प्रॉब्लम है, वह सारे बच्चे अमेरिका या कैनेडा या यूरोप च गए ने। अडॉप्ट क्यों कराना चाहते ने, इथे अडॉप्शन देखो अज भी एक टैबू मन्या जांदा कि आपा किसे दा खून असी क्यों अपने घर च लेके आए, एक टैबू है। ਇਸੇ ਤਰ੍ਹਾਂ ਬਾਹਰਲੇ ਦੇਸ਼ ਪਤਾ ਨਹੀਂ ਸਾਡੇ ਮਨ 'ਚ ਕਿਹੜੀ ਸਲਤਨਤ ਚੱਲੀ ਜਾਂਦੀ ਹੁੰਦੀ ਹੈ ਨਾ, ਵੀ ਸਾਡਾ ਖੂਨ ਕੀ ਹੈ। ਮੈਂ ਬੜੇ ਸਾਰੇ ਪੇਰੈਂਟਸ ਨੂੰ ਮਿਲਦੀ ਹਾਂ, ਮੈਂ ਇਹੋ ਜਿਹੀਆਂ ਫੈਮਿਲੀਜ਼ ਨੂੰ ਵੀ ਮਿਲੀ ਜਿਨ੍ਹਾਂ ਨੇ 5-5, 6-6 IVF ਕਰਾਏ, 10-12 lakh ਰੁਪਈਆ ਖਰਚ ਕੀਤਾ, ਔਰ ਉਹਨਾਂ ਦੀ ਜਿਹੜੀ ਡਾਟਰ ਇਨ ਲਾਅ ਹੈ ਜਾਂ ਵਾਈਫ ਹੈ ਉਹਦੀ ਸਿਹਤ ਦੇ ਵਿੱਚ ਬਹੁਤ ਹੀ ਡਾਊਨਫਾਲ ਆਈ। ਉਹ ਮੈਂਟਲੀ ਤੌਰ ਤੇ ਬੰਦਾ ਕਿੰਨਾ ਟੁੱਟਦਾ ਹੈ ਨਾ। ਉਹ ਇੰਟਰਵਿਊ ਦੇ ਵਿੱਚ ਉਹਨਾਂ ਨੂੰ ਮੈਨੂੰ ਸਪੈਸ਼ਲ ਕਾਉਂਸਲਿੰਗ ਸੈਸ਼ਨਸ ਦੇਣੇ ਪਏ ਪ੍ਰੋਸਪੈਕਟਿਵ ਅਡਾਪਟਿਵ ਮਦਰ ਨੂੰ, ਸਿਰਫ ਇਸ ਲਈ ਕਿ ਜੀ ਘਰ ਦੇ ਵਿੱਚ ਜਿਹੜਾ ਬੱਚਾ ਹੈ ਉਹ ਆਪਣੇ ਹੀ ਖੂਨ ਦਾ ਆਵੇ। ਪਹਿਲਾਂ ਤਾਂ ਇਹ ਫੋਰਨਰਸ ਦੇ ਵਿੱਚ ਇਹ ਧਾਰਨਾ ਹੀ ਨਹੀਂ ਹੁੰਦੀ, ਉੱਥੇ ਵੀ ਏਜੰਸੀਜ਼ ਨੇ ਜਿਨ੍ਹਾਂ ਨੂੰ ਆਥੋਰਾਈਜ਼ ਫੋਰਨ ਅਡਾਪਸ਼ਨ ਏਜੰਸੀ ਕਿਹਾ ਜਾਂਦਾ ਹੈ, ਉੱਥੋਂ ਦੀ ਹੋਮ ਸਟੱਡੀ 8-9 months ਚੱਲਦੀ ਹੈ। ਉਹ ਸਾਈਕੋਲੋਜੀਕਲ ਇਵੈਲੂਏਸ਼ਨਸ ਕਰਦੇ ਨੇ ਜਿਹਦੇ ਵਿੱਚ ਇੱਕ ਡਿਟੇਲ ਰਿਪੋਰਟ ਆਪਣੇ ਕੋਲ ਆਉਂਦੀ ਹੈ ਜਿਹਦੇ 'ਚ ਇਹ ਦੱਸਿਆ ਜਾਂਦਾ ਕਿ ਉਹਨਾਂ ਨੇ ਸਪੈਸ਼ਲ ਨੀਡ ਬੱਚਾ ਕਿਉਂ ਲੈਣਾ ਹੈ। ਉਹਨਾਂ ਦੇ ਆਪਣੇ ਬਾਇਓਲੋਜੀਕਲ 2-3 ਬੱਚੇ ਹੁੰਦੇ ਨੇ, ਫਿਰ ਉਹ ਤੀਸਰਾ ਜਾਂ ਚੌਥਾ ਬੱਚਾ ਸਪੈਸ਼ਲ ਨੀਡ ਲੈਂਦੇ ਨੇ। ਸਾਡੇ ਕੋਲ ਮੇਰੇ ਕੋਲ ਇੱਕ ਫੈਮਿਲੀ ਬੇਟੀ ਗਈ, ਉਹ 3 sisters ਸੀਗੀਆਂ, ਜਿਹੜੀ ਬੇਟੀ ਗਈ ਉਹ ਬਲਾਇੰਡ ਬੋਰਨ ਵਿਦ 1 kidney, ਓਕੇ, ਔਰ ਉਹ ਬੇਟੀ 950 grams ਦੀ ਸੀ, ਡਸਟਬਿਨ ਸੁੱਟੀ ਹੋਈ ਸੀ ਇੰਡੀਆ 'ਚ, ਔਰ ਜਦੋਂ ਕੂੜਾ ਇਕੱਠਾ ਕਰਕੇ ਜਮਾਦਾਰ ਗਏ ਡਸਟਬਿਨ 'ਚ ਪਾਉਣ ਲਈ ਤਾਂ ਉਹ ਬੱਚੇ ਦੀ ਆਪਾਂ ਕਹਿੰਦੇ ਹਾਂ ਲੇਖ ਕਿੱਥੋਂ ਕਿੱਥੇ ਲਿਖੇ ਹੋਏ ਸੀ ਕਿ ਉਹਨੇ ਸਿੱਧਾ ਕੂੜਾ ਨਹੀਂ ਡਸਟਬਿਨ 'ਚ ਪਾਇਆ, ਉਹਨੇ ਇੱਕ ਵਾਰ ਝਾਕ ਕੇ ਦੇਖ ਲਿਆ ਔਰ ਉਹ ਬੱਚੀ 'ਤੇ ਉਹਦੀ ਨਜ਼ਰ ਚਲੀ ਗਈ, ਨਹੀਂ ਤਾਂ ਉਹ ਕੂੜੇ 'ਚ ਉਹਦੇ 'ਚ ਤਾਂ ਸਾਈ ਥੋੜ੍ਹੇ ਜਿਹੇ ਸੀਗੇ। ਉਹ ਬਲਾਇੰਡ ਸੀ ਐਂਡ ਸ਼ੀ ਵਾਸ ਬੋਰਨ ਵਿਦ 1 kidney, ਉਹ ਐਟ ਪ੍ਰੈਜ਼ੈਂਟ USA ਹੈ। ਅੱਛਾ, ਹਾਂਜੀ, ਔਰ ਤੁਸੀਂ ਦੇਖੋ ਹਨਾ ਕਿੰਡਰਗਾਰਟਨ 'ਚ ਚਲੀ ਗਈ। ਇਹ ਕਿਸਮਤ ਹੈ, ਔਰ ਇਹ ਕਿਸਮਤ ਬਣਾਉਣ ਦੇ ਵਿੱਚ ਆਹ ਸਥਾਨ ਦਾ ਕਿੱਡਾ ਵੱਡਾ ਯੋਗਦਾਨ ਹੈ। ਬਿਲਕੁਲ, ਔਰ ਉਹ ਪੇਰੈਂਟਸ ਦਾ ਦੇਖੋ ਜਦੋਂ ਇੰਟਰਕੰਟਰੀ ਅਡਾਪਸ਼ਨਸ ਹੁੰਦੀਆਂ ਨੇ ਤਾਂ ਸੰਸਥਾ ਪੇਰੈਂਟਸ ਦੇ ਨਾਲ 3-4 months ਇੰਟਰੈਕਟ ਕਰਦੀ ਹੈ, ਬੱਚੇ ਬਾਰੇ ਦੱਸਦੀ ਹੈ, ਬੱਚੇ ਬਾਰੇ ਸਮਝਾਉਂਦੀ ਹੈ, ਬੱਚੇ ਨਾਲ ਵੀਡੀਓ ਕਾਲਸ ਹੁੰਦੀਆਂ ਨੇ, ਫਿਰ ਉਹਨਾਂ ਦੀ ਇੱਕ ਸਮਝ ਬਣਦੀ ਹੈ, ਉਹ ਪ੍ਰਿਪੇਅਰ ਹੁੰਦੇ ਨੇ ਮੈਂਟਲੀ ਇੱਦਾਂ ਦੇ ਬੱਚਿਆਂ ਦੀ ਟੇਕ ਕੇਅਰ ਕਰਨ ਲਈ, ਫਿਰ ਪੋਸਟ ਅਡਾਪਸ਼ਨ ਫੋਲੋ ਅਪਸ ਹੁੰਦੀਆਂ ਨੇ, ਔਰ ਇਸ ਕਰਕੇ ਉਹ ਜਿਹੜੇ ਪੇਰੈਂਟਸ ਨੇ ਉਹਨਾਂ ਦਾ ਮੈਂਟਲ ਜਿਹੜਾ ਲੈਵਲ ਹੈਗਾ ਉਹ ਆਲਰੇਡੀ ਪ੍ਰਿਪੇਅਰਡ ਹੁੰਦਾ। ਅਤੇ ਇੰਡੀਆ ਦੇ ਵਿੱਚ ਐਵੇਂ ਦਾ ਮੈਂਟਲ ਲੈਵਲ ਪ੍ਰੈਪਰੇਸ਼ਨ, ਮੈਂ ਇਹ ਨਹੀਂ ਕਹਿ ਰਹੀ ਕਿ ਸਹੀ ਹੈ ਜਾਂ ਗਲਤ ਹੈ, ਪਰ ਆਪਾਂ ਨੂੰ ਆਪਣੀ ਸੋਚ ਥੋੜ੍ਹੀ ਜਿਹੀ ਬਦਲਣ ਦੀ ਲੋੜ ਹੈ, ਕਿਉਂਕਿ ਇਸ ਫੀਲਡ 'ਚ ਮੈਨੂੰ ਕੰਮ ਕਰਦੀ ਨੂੰ 10 years ਹੋ ਗਏ। ਸਾਡੀ ਸੰਸਥਾ 'ਚੋਂ 300 to more ਬੱਚੇ ਇੰਡੀਆ 'ਚ ਅਡੋਪਸ਼ਨ 'ਚ ਗਏ ਨੇ ਐਂਡ 72 ਇੰਟਰਕੰਟਰੀ ਗਏ ਨੇ, ਔਰ ਉਹ 10 years 'ਚ ਮੈਂ 1-2 ਚੀਜ਼ਾਂ ਬੜੀਆਂ ਕਾਮਨ ਦੇਖੀਆਂ ਕਿ ਬੱਚੇ ਜਦੋਂ ਬੱਚੇ ਨੂੰ ਮਿਲਣ ਪੇਰੈਂਟਸ ਆਉਂਦੇ ਨੇ ਉਹ ਬੜੇ ਜਜਮੈਂਟਲ ਮਾਇੰਡਸੈਟ ਨਾਲ ਆਉਂਦੇ ਨੇ, ਇਹ ਕਾਲਾ ਹੈ, ਇਹ ਸਭ ਤੋਂ ਪਹਿਲਾ ਸਵਾਲ ਹੁੰਦਾ, ਮਾਈਨਰ ਬੜੀ ਮਾਈਨਰ ਜੀ ਜਿਹੜੀ ਮੈਡੀਕਲ ਪ੍ਰੋਬਲਮ ਹੈ ਉਹਨੂੰ ਵੀ ਐਕਸੈਪਟ ਨਹੀਂ ਕਰਦੇ। ਇੱਕ ਬੱਚੀ ਸੀ, ਉਹਦੇ ਬਰਥ ਮਾਰਕ ਸੀਗਾ ਨੱਕ 'ਤੇ ਅਤੇ ਗਰਦਨ 'ਤੇ ਜੋ ਕਿ ਕਿਊਰੇਬਲ ਹੈ, ਉਹ 30 referrals 'ਚ ਗਈ ਇੰਡੀਅਨ, ਕਿਉਂਕਿ ਉਹ ਨੋਰਮਲ ਹੈਲਦੀ ਬੱਚਾ ਸੀ। 30 referrals 'ਚੋਂ ਹਰੇਕ ਦਾ ਇਹੀ ਸੀਗਾ, ਕੁੜੀ ਹੈ ਜੀ, ਦਾਗ ਹੈ ਮੂੰਹ 'ਤੇ, ਕੱਲ੍ਹ ਨੂੰ ਵਿਆਹਣੀ ਹੈ। ਉਹ ਉਹਨਾਂ ਨੂੰ ਮੈਂ ਸਮਝਾਈ, ਮੇਰੀ ਇਹ ਰਹਿ ਗਈ
कमी कि मैं उन्होंने ये समझा ही नहीं पाई कि भी यह चला जाएगा. सो दैट चाइल्ड वॉज अडॉप्टेड इन कैनेडा बाय अ सिंगल मदर और वो दाग चला गया. नहीं चलो नहीं भी जाना जे आपदी बच्चा उदों दा पैदा हो जाए फिर इत्थे देखो हुणे मेंटालिटी कदों चेंज होएगी मैनू नहीं पता पर जदों हुण मैनू ये समझ लग गई. पहला ना मैं बड़ा आर्गू कर लैंदी सी बड़ा तर्क दे दिंदी सी बड़े लॉजिक्स दे दिंदी सी हुण छड्डते मैं हुण जे मूरों ची आंदा है कि ये तां जी बच्चा सानू आए लग रहा फिर उन्हां नूं मैं कहनी हाँ कि तुसी आ रैफरल छड्ड दो ते तुसी नैक्सट रैफरल दी वेट करो क्योंकि तीन रैफरल थोनू आते हैं 30 to 60 दिन के गैप के अंदर. तो मैं उन्होंने कहनी हाँ भी तुसी बिल्कुल बच्चा रिजर्व ना करो. हुण मैनू विद एक्सपीरियंस से पता लग गया कि थानू कन्विंस तुसी नहीं कर सकते. ਇੱਕ ਮਿੰਟ ਫਿਰ ਜਿਵੇਂ ਰੈਫਰਲ ਦੀ ਗੱਲ ਆ ਗਈ ਵੇਟਿੰਗ ਕਿੰਨੀ ਕਿ ਚੱਲਦੀ ਰਹਿੰਦੀ ਹੈ ਜਿਵੇਂ ਅੱਜ ਅਪਲਾਈ ਕਰਾਇਆ ਕਿਸੇ. ਹਾਂਜੀ ਤੁਹਾਡੀ ਐਟ ਪ੍ਰੈਜ਼ੈਂਟ ਸਾਨੂੰ ਵੇਟਿੰਗ ਮੈਨੂੰ ਪਤਾ ਲੱਗਦੀ ਹੈ ਹੋਮ ਸਟੱਡੀ ਰਿਪੋਰਟ ਤੋਂ ਕਿਉਂਕਿ ਹੋਮ ਸਟੱਡੀ ਰਿਪੋਰਟ ਆ ਜਿਹੜੀ ਉਹ ਕਾਗਜ਼ਾਂ ਦੇ ਨਾਲ ਸਭ ਤੋਂ ਪਹਿਲਾ ਪੇਪਰ ਆਉਂਦਾ ਹੈ. ਤਾਂ ਜੇ ਤੁਸੀਂ ਅੱਜ ਰਜਿਸਟਰ ਕਰੋਗੇ ਪ੍ਰੈਜ਼ੈਂਟ ਵੇਟਿੰਗ ਚੱਲ ਰਹੀ ਹੈ 3 ਸਾਲ ਤੋਂ 3.5 to 3.5 ਸਾਲ ਬੇਟੀਆਂ ਲਈ ਤੇ ਬੇਟੇ ਲਈ 4 years 3 months. ਅੱਛਾ ਨਾਰਮਲ ਵੇਟਿੰਗ ਹੈ ਇਹ. ਤਾਂ ਇਹ ਕਿਊਚ ਤੁਸੀਂ ਲੱਗਣਾ ਹੀ ਹੈ. ਰੈਫਰਲ ਵੀ ਆਨਲਾਈਨ ਤੁਹਾਡੀ ਪ੍ਰੋਫਾਈਲ ਤੇ ਹੀ ਆਉਂਦਾ. ਇਹ ਰੈਫਰਲ ਹੋ ਗਿਆ ਇਹ ਹੋ ਗਿਆ ਅਪਲਾਈ ਕਰਨਾ ਹੈ ਹੋਰ ਖਰਚੇ ਵਗੈਰਾ ਵੀ ਹੁੰਦੇ ਕੁਛ ਇਹਦੇ. ਇਹਦੀ ਵੈਬਸਾਈਟ ਤੇ ਇਹ ਐਕਟ ਦੇ ਵਿੱਚ ਮੈਂਸ਼ਨ ਨੇ ਕਿ 6000 ਹੋਮ ਸਟੱਡੀ ਫੀਸ ਹੁੰਦੀ ਹੈ ਜੋ ਕਿ ਤੁਸੀਂ ਡੀਡੀ ਦੇ ਸਕਦੇ ਹੋ ਆਨਲਾਈਨ ਕਰ ਸਕਦੇ ਹੋ ਕੈਸ਼ ਟ੍ਰਾਂਜੈਕਸ਼ਨ ਕੋਈ ਨਹੀਂ ਹੁੰਦੀ. ਓਕੇ ਔਰ ਜਦੋਂ ਤੁਹਾਨੂੰ ਰੈਫਰਲ ਆਣਾ ਹੈ ਔਰ ਅਡਾਪਸ਼ਨ ਕਮੇਟੀ ਨੇ ਤੁਹਾਡਾ ਕੇਸ ਕਲੀਅਰ ਕਰਤਾ ਬੱਚਾ ਤੁਹਾਨੂੰ ਫੋਸਟਰ ਕੇਅਰ 'ਚ ਮਿਲ ਗਿਆ ਤਾਂ 50,000 ਅਡਾਪਸ਼ਨ ਫੀਸ ਹੈ ਜੋ ਤੁਸੀਂ 2 installments 'ਚ ਵੀ ਦੇ ਸਕਦੇ ਹੋ ਮੈਚਿੰਗ ਤੋਂ ਬਾਅਦ ਅਤੇ ਔਰ ਫਾਈਨਲ ਡਿਸੀਜਨ ਤੋਂ ਬਾਅਦ. ਉਸ ਤੋਂ ਬਾਅਦ ਪੋਸਟ ਅਡਾਪਸ਼ਨ ਫੋਲੋ ਅਪਸ ਹੁੰਦੇ ਨੇ 2000 ਉਹਦੀ ਫੀਸ ਹੈ. ਇਹ ਐਕਟ ਦੇ ਵਿੱਚ ਮੈਂਸ਼ਨਡ ਫੀਸ ਹੈ ਇਸ ਤੋਂ ਬਿਨਾਂ ਕੋਈ ਖਰਚਾ ਨਹੀਂ. ਜਿਵੇਂ ਕੋਈ ਬੱਚਾ ਅਡਾਪਟ ਕਰਨ ਦੇ ਵਾਸਤੇ ਇੱਥੇ ਆਇਆ ਉਹਨੂੰ ਲੱਗਿਆ ਇੱਥੋਂ ਦਾ ਮਾਹੌਲ ਬੜਾ ਵਧੀਆ ਵੀ ਕੁਛ ਨਾ ਕੁਛ ਹੈ ਉਹ ਆਪਣੇ ਤੌਰ ਤੇ ਵੀ ਡੋਨੇਟ ਕਰ ਜਾਂਦੇ ਆ ਕੁਛ ਲੋਕ ਸੰਸਥਾ ਵਾਸਤੇ. ਦੇਖੋ ਇਹ ਤੁਹਾਡੇ ਅਡੋਪਸ਼ਨ ਜਿਹੜੀ ਹੈ ਡਾਇਰੈਕਟ ਤਾਂ ਪੋਸੀਬਲ ਹੀ ਨਹੀਂ. ਸਾਡੀ ਪੇਰੈਂਟਸ ਨਾਲ ਡਾਇਰੈਕਟ ਇੰਟਰੈਕਸ਼ਨ ਸਿਰਫ ਹੁੰਦੀ ਹੈ ਜਦੋਂ ਉਹਨਾਂ ਨੂੰ ਰੈਫਰਲ ਚੱਲਿਆ ਜਾਂਦਾ ਉਦੋਂ ਸਾਨੂੰ ਪਤਾ ਲੱਗਦਾ ਕਿ ਸਾਡਾ ਬੱਚਾ ਇਹ ਪੇਰੈਂਟ ਕੋਲ ਜਾਣਾ ਹੈ ਅਤੇ ਉਹਨਾਂ ਨਾਲ ਆਪਾਂ ਡੋਨੇਸ਼ਨ ਬਾਰੇ ਜਾਂ ਇਹਨਾਂ ਚੀਜ਼ਾਂ ਬਾਰੇ ਗੱਲ ਨਹੀਂ ਕਰਦੇ ਹੈਗੇ. ਉਹਨਾਂ ਨਾਲ ਆਪਾਂ ਸਿਰਫ ਬੱਚੇ ਬਾਰੇ. ਨਹੀਂ ਜੇ ਅਗਲਾ ਦੇਣਾ ਚਾਹੁੰਦਾ ਮਤਲਬ ਦੇ ਵੀ ਜਾਂਦੇ ਜਾਂ ਨਹੀਂ? ਐਜ਼ ਪਰ ਲਾਅ ਇਹ ਅਲਾਊਡ ਨਹੀਂ ਹੈਗਾ ਪਰ ਐਜ਼ ਅ ਹਿਊਮਨ ਬੀਂਗ ਤੁਹਾਨੂੰ ਲੱਗਦਾ ਹੈਗਾ ਤਾਂ ਉਹ ਤੁਸੀਂ ਉਹਨਾਂ ਨੂੰ ਆਪਾਂ ਕਹਿੰਦੇ ਨਹੀਂ ਹੈਗੇ. ਆਪਾਂ ਕਦੇ ਨਹੀਂ ਇਹ ਕਿਹਾ ਹੈਗਾ ਕਿ ਤੁਸੀਂ ਸਾਨੂੰ ਇਹ ਦੇ ਕੇ ਜਾਓ. ਜੇ ਉਹ ਪੁੱਛਦੇ ਵੀ ਨੇ ਤਾਂ ਵੀ ਉਹਨਾਂ ਨੂੰ ਆਪੇ ਹੀ ਕਹੀਦਾ ਹੈਗਾ ਕਿ ਨਹੀਂ ਸਾਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ ਨਹੀਂ ਹੈਗੀ. ਪੇਰੈਂਟਸ ਟੱਚ ਦੇ ਵਿੱਚ ਰਹਿੰਦੇ ਨੇ ਬਾਅਦ ਵਿੱਚ? ਯੈਸ, ਕਿਉਂਕਿ ਉਹਦੇ 2 ਕਾਰਨ ਨੇ. ਪਹਿਲਾ ਕਾਰਨ ਇਹ ਕਿ ਉਹ ਹਮੇਸ਼ਾ ਸੇਫ ਫੀਲ ਕਰਦੇ ਆ ਕਿ ਜਿੱਥੋਂ ਅਸੀਂ ਬੱਚਾ ਲੈ ਕੇ ਆਏ ਉਹ ਏਜੰਸੀ ਸਾਡੇ ਨਾਲ ਜੁੜੀ ਰਹੇ. ਇਨ ਫਿਊਚਰ ਸਪੋਜ਼ ਬੱਚੇ ਨੂੰ ਕੋਈ ਹੈਲਥ ਇਸ਼ੂ ਆ ਜਾਂਦਾ ਤਾਂ ਉਹਨਾਂ ਨੇ ਮੈਨੂੰ ਹੀ ਰੀਚ ਬੈਕ ਕਰਨਾ ਕਿ ਤੁਹਾਨੂੰ ਬੱਚਾ ਕਿੱਥੋਂ ਮਿਲਿਆ, ਕਿ ਸੋਚ ਮਿਲਿਆ, ਡਾਕਟਰਸ ਦਾ ਕੀ ਕਹਿਣਾ ਸੀ. ਸੈਕਿੰਡਲੀ ਦੇਖੋ ਅਡੋਪਸ਼ਨ ਵਰਡ ਆ ਜਿਹੜਾ ਬੜਾ ਚੈਲੈਂਜਿੰਗ ਵਰਡ ਹੈ. ਸਭ ਤੋਂ ਪਹਿਲਾਂ ਪੇਰੈਂਟਸ ਦੇ ਮਨ 'ਚ ਇਹ ਆ ਜਾਂਦਾ ਕਿ ਅਸੀਂ ਬੱਚੇ ਨੂੰ ਦੱਸਣਾ ਕਿ ਨਹੀਂ ਦੱਸਣਾ ਕਿ ਮੈਂ ਅਡੋਪਟਿਡ ਹਾਂ. ਤਾਂ ਬੱਚੇ ਨੂੰ ਦੱਸਣਾ ਬਹੁਤ ਜ਼ਰੂਰੀ ਹੈ. ਫਿਰ ਅਗਲਾ ਸਵਾਲ ਆਉਂਦਾ ਕਿ ਕਿਸ ਉਮਰ 'ਚ ਦੱਸਦੀ ਹੈ. ਮੈਂ ਰੈਕਮੈਂਡ ਕਰਦੀ ਹਾਂ ਕਿ 6 to 8 ਸਾਲ ਦੀ ਉਮਰ 'ਚ ਬੱਚੇ ਨੂੰ ਬੜੀ ਕਲੈਰਿਟੀ ਨਾਲ ਦੱਸ ਦੇਣਾ ਚਾਹੀਦਾ ਕਿ ਉਹ ਅਡੋਪਟਿਡ ਹੈ. ਰੱਬ ਤੋਂ ਨਹੀਂ ਲਿਆ ਇਹਨੂੰ, ਹਨਾ? ਬਹੁਤ ਤਾਰੀ ਤਾਂ ਪਾਈ ਗਏ. ਕਿਉਂਕਿ ਉਹਦੇ ਹੁਣ ਇਹ ਸੋਚ ਦੇ ਕਾਰਨ ਵੀ 2-3 ਨੇ. ਪਹਿਲਾ ਕਾਰਨ ਇਹ ਕਿ ਅੱਜ ਕੱਲ੍ਹ ਬੱਚਿਆਂ ਨੂੰ ਜਿਹੜੀ ਪਿਊਬਰਟੀ ਹੈ ਉਹ 9-10 ਸਾਲ 'ਚ ਆ ਜਾਂਦੀ ਹੈ, ਕਲਾਸ 5 ਤੱਕ ਜਾਂਦੇ ਜਾਂਦੇ. ਪਿਊਬਰਟੀ ਬੜੀ ਡਿਫਿਕਲਟ ਏਜ ਆਫ ਚਾਈਲਡ ਹੁੰਦੀ ਹੈ ਜਿਹਦੇ 'ਚ ਬੱਚਾ ਇਮੋਸ਼ਨਲ ਹੁੰਦਾ, ਅਗਰੈਸਿਵ ਹੁੰਦਾ, ਪੀਅਰਸ ਨਾਲ ਵੱਧ ਅਟੈਚਡ ਹੁੰਦਾ, ਪੇਰੈਂਟਸ ਨਾਲ ਉਹਦੀ ਸਿਰਫ ਮਟੀਰੀਅਲਿਸਟਿਕ ਲੋਡ ਰਹਿ ਜਾਂਦੀ ਆ ਸਹੂਲਤਾਂ ਦੀ. ਔਰ ਉਹਦੇ ਵਿੱਚ ਦੇਖੋ ਆਪਾਂ ਇੱਦਾਂ ਦੇ ਨੋਨ, ਮੈਂ ਕਹਿੰਦੀ ਹਾਂ ਨੋਨ ਫੋਰਗਿਵਿੰਗ ਸੋਸਾਇਟੀ 'ਚ ਰਹਿੰਦੇ ਹਾਂ ਆਪਾਂ. ਲੋਕ ਤੁਹਾਡੀ ਵੀਕਨੈਸ ਨੂੰ ਆਪਣੀ ਐਡਵਾਂਟੇਜ ਲਈ ਹਮੇਸ਼ਾ ਯੂਜ਼ ਕਰਨਗੇ. ਤਾਂ ਅਡੋਪਸ਼ਨ ਨੂੰ ਵੀ ਤੁਹਾਡੀ ਆਪਣੀ ਐਡਵਾਂਟੇਜ ਲਈ ਲੋਕ ਯੂਜ਼ ਕਰ ਸਕਦੇ ਨੇ. ਤਾਂ ਬੱਚੇ ਔਰ ਪੇਰੈਂਟ 'ਚ ਕੋਈ ਡਿਫਰੈਂਸਿਸ ਨਾ ਆਉਣ, ਕੋਈ ਮੈਂਟਲ ਇਸ਼ੂਜ਼ ਨਾ ਆਉਣ, ਇਸ ਲਈ ਬੱਚੇ ਨੂੰ ਉਸ ਏਜ ਤੋਂ ਪਹਿਲਾਂ ਬੜੀ ਕਲੈਰਿਟੀ ਹੋਣੀ ਚਾਹੀਦੀ ਹੈ ਤਾਂ ਕਿ ਉਹ ਆਪਣੇ ਆਪ ਇਹ ਚੀਜ਼ਾਂ ਦੇ ਸਵਾਲਾਂ ਦੇ ਜਵਾਬ ਦੇ ਸਕੇ, ਉਹਨੂੰ ਇਹ ਪਤਾ ਹੋਵੇ. ਉਹ ਸਾਰੀਆਂ ਚੀਜ਼ਾਂ ਲਈ ਪੇਰੈਂਟਸ ਨੂੰ ਏਜੰਸੀ ਦੀ ਲੋੜ ਪੈਂਦੀ ਹੈ. ਕਿਉਂਕਿ ਕਈ ਵਾਰ ਪੇਰੈਂਟਸ ਨੂੰ ਐਂ ਲੱਗਦਾ ਕਿ ਅਸੀਂ ਤਾਂ ਬੱਚੇ ਨੂੰ ਬਹੁਤ ਪਿਆਰ ਕਰਦੇ ਹਾਂ, ਅਸੀਂ ਬੱਚੇ ਨੂੰ ਇਹ ਮਹਿਸੂਸ ਹੀ ਨਹੀਂ ਹੋਣ ਦੇਵਾਂਗੇ ਕਿ ਉਹ ਸਾਡਾ ਨਹੀਂ ਹੈਗਾ. ਔਰ ਉਹਨਾਂ ਨੂੰ ਤਰੀਕਾ ਹੀ ਨਹੀਂ ਪਤਾ ਹੁੰਦਾ ਵੀ ਅਸੀਂ ਕਿਵੇਂ ਦੱਸ ਦਈਏ.
ਤਾਂ ਉਹਨਾਂ ਨੂੰ ਪਤਾ ਹੈ ਕਿ ਅਸੀਂ ਆਲਵੇਜ਼ ਉਹ ਇਹ ਸਾਰੀਆਂ ਚੀਜ਼ਾਂ ਹੋਮ ਸਟੱਡੀ ਦੇ ਵੇਲੇ ਬੱਚੇ ਨੂੰ ਦੇਣ ਵੇਲੇ ਪੇਰੈਂਟਸ ਨੂੰ ਦੱਸੀਆਂ ਜਾਂਦੀਆਂ ਨੇ ਕਿ ਹਰ ਮੋੜ ਤੇ ਹਰ ਵਕਤ ਹਰ ਸਮੇਂ ਅਸੀਂ ਤੁਹਾਡੇ ਨਾਲ ਹਾਂ। 90% ਪੇਰੈਂਟਸ ਮੇਰੇ ਨਾਲ ਤਾਂ ਜੁੜੇ ਰਹਿੰਦੇ ਨੇ। ਕਦੇ ਬੱਚੇ ਵੀ ਵਾਪਸ ਆਉਂਦੇ ਨੇ ਆਪਦੇ ਪੇਰੈਂਟਸ ਦੇ ਨਾਲ ਇੱਥੇ ਦੇਖਣ ਦੇ ਵਾਸਤੇ ਜਾਂ ਸੈਲੀਬ੍ਰੇਸ਼ਨ ਵਾਸਤੇ? ਹਾਂਜੀ, ਇਹਦੇ ਵੀ ਇਹ ਮੇਰੇ ਹਿਸਾਬ ਨਾਲ ਇਹ ਆਉਣਾ ਚਾਹੀਦਾ ਹੈ, ਕਿਉਂਕਿ ਇਹ ਸਾਰੀਆਂ ਚੀਜ਼ਾਂ ਬੱਚੇ ਨੂੰ ਮੈਂਟਲੀ ਪ੍ਰਿਪੇਅਰ ਕਰਦੀਆਂ ਨੇ, ਕਾਮ ਰੱਖਦੀਆਂ ਨੇ, ਪੀਸਫੁਲ ਰੱਖਦੀਆਂ ਨੇ। ਇਹ ਵੀ ਇੱਕ ਜ਼ਰੀਆ ਹੈ ਜਿਹਦੇ ਨਾਲ ਬੱਚੇ ਨੂੰ ਆਟੋਮੈਟਿਕਲੀ ਉਹਦੇ ਸਬਕੌਂਸ਼ੀਅਸ ਮਾਈਂਡ 'ਚ ਪਤਾ ਲੱਗ ਜਾਂਦਾ ਹੈ ਕਿ ਆਈ ਐਮ ਵੈਰੀ ਬਲੈਸਡ, ਕਿਉਂਕਿ ਬੱਚੇ ਆਪਣੀ ਆਬਜ਼ਰਵੇਸ਼ਨ ਆਪ ਬਣਾਉਂਦੇ ਨੇ। ਜਦੋਂ ਪੇਰੈਂਟਸ ਨਾਲ ਬੱਚੇ ਆਪਣੇ ਬਰਥਡੇ 'ਤੇ, ਫੈਸਟੀਵਲਸ, ਇਹ ਸਭ ਤੋਂ ਈਜ਼ੀ ਓਕੇਜ਼ਨਸ ਹੁੰਦੇ ਨੇ, ਉਹ ਜਦੋਂ ਇੱਥੇ ਆਉਂਦੇ ਨੇ, ਬੱਚਿਆਂ ਨੂੰ ਮਿਲਦੇ ਨੇ, ਦੇਖਦੇ ਨੇ, ਤਾਂ ਉਹਨਾਂ ਨੂੰ ਇਹ ਸਮਝ ਲੱਗਦੀ ਹੈ ਕਿ ਇੱਥੋਂ ਦੇ ਬੱਚੇ ਔਰ ਸਾਡੀ ਲਾਈਫ 'ਚ ਕੀ ਫਰਕ ਹੈ। ਔਰ ਉਹ ਬਹੁਤ ਆਸਾਨ ਹੋ ਜਾਂਦਾ ਹੈ, ਉਹ ਗ੍ਰੈਟੀਟਿਊਡ ਫੀਲ ਕਰਦੇ ਨੇ, ਦੇ ਫੀਲ ਬਲੈਸਡ, ਹੈਪੀ ਐਂਡ ਗ੍ਰੇਟਫੁਲ ਟੂਵਰਡਸ ਦੇਅਰ ਪੇਰੈਂਟਸ। ਬੜੀਆਂ ਸਾਰੀਆਂ ਚੀਜ਼ਾਂ ਤੋਂ ਆਪੇ ਹੀ ਬਚ ਜਾਂਦੇ ਨੇ। ਹਾਂਜੀ, ਆਉਂਦੇ ਨੇ ਅਤੇ ਜਿਵੇਂ ਕਈ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਬੱਚੇ ਆ ਜਾਂਦੇ ਆ ਜਾਂ ਕੋਈ ਫੈਮਿਲੀ ਤੋਂ ਇੱਦਾਂ ਦਾ ਕੇਸ ਆ ਜਾਏ, ਉਹਨਾਂ ਨੂੰ ਫਿਰ ਕਿਵੇਂ ਹੈਂਡਲ ਕਰ ਦਿਓਗਾ, ਉਹਨਾਂ ਦੀ ਹਿਸਟਰੀ ਕਿਵੇਂ ਰਹਿੰਦੀ ਹੈ? ਇੱਕ ਸਾਡੇ ਕੋਲ ਮੈਂ ਜਦੋਂ ਵੀ ਮੈਡੀਕਲ ਰਿਪੋਰਟ ਦੀ ਗੱਲ ਆਉਂਦੀ ਹੈ, ਮੈਡੀਕਲ ਰਿਪੋਰਟ ਜਦੋਂ ਬਣਦੀ ਹੈ ਉਹਦੇ 'ਚ ਬੱਚੇ ਦੀ ਸਾਰੀ ਮੈਡੀਕਲ ਹਿਸਟਰੀ ਲਿਖੀ ਜਾਂਦੀ ਹੈ, ਤਾਂ ਪੇਰੈਂਟਸ ਦਾ ਸਵਾਲ ਇਸ ਰਿਲੇਟਡ ਸਭ ਤੋਂ ਜ਼ਿਆਦਾ ਹੁੰਦੇ ਨੇ। ਤਾਂ ਮੈਂ ਹਰ ਵਾਰ ਉਹਨਾਂ ਨੂੰ ਇਹੀ ਜਵਾਬ ਦਿੰਦੀ ਹਾਂ ਕਿ ਵੀ ਰਿਸੀਵ ਚਿਲਡਰਨ from thorns and bushes and from the hands of like stray dogs. We bed of roses te sade kol aj tak koi bachcha nahi aaya. Sade kol bachche aaye alf nanga bachcha thand de vich truck de tyre de kol rakhya hoya January de dinan ch, newborn bilkul nanga. ਉਹ ਟਰੱਕ ਦੇ ਡਰਾਈਵਰ ਦੀ ਨਜ਼ਰ ਪਤਾ ਨਹੀਂ, ਪਰਮਾਤਮਾ ਨੇ, ਮੈਂ ਕਿਹਾ ਨਾ, ਵਧੀ ਹੁੰਦੀ ਆ ਬੱਚੇ ਦੀ, ਉਹਦੀ ਪੈ ਗਈ, ਉਹਨੇ ਆਪਣੀ ਕੋਟੀ ਲਾ ਕੇ ਪਹਿਲਾਂ ਬੱਚੇ ਨੂੰ ਲਪੇਟਿਆ, ਫਿਰ ਉਹ ਸਾਡੇ ਕੋਲ ਆਇਆ, ਉਹਨੂੰ ਡਬਲ ਨਮੋਨੀਆ ਸੀ, ਉਹਦੇ ਜੰਮਦੇ ਦੇ ਇੰਜੈਕਸ਼ਨਸ ਲੱਗੇ। ਇੱਕ ਇੱਕ ਤੁਹਾਨੂੰ ਮੈਂ ਪਹਿਲਾਂ ਦੱਸ ਕੇ ਹਟੀ ਹਾਂ, ਬੱਚੀ ਮਿਲੀ ਡਸਟਬਿਨ 'ਚ, ਇੱਕ ਬੱਚੀ ਮਿਲੀ ਪੋਲੀਥਿਨ 'ਚ ਲਪੇਟੀ ਹੋਈ ਹੈ, ਕਿਸੇ ਨੇ ਪਲੋਟ 'ਚ ਸਿੱਟਣੀ ਹੋਊਗੀ, ਉਹ ਗ੍ਰਿਲ 'ਤੇ ਲਟਕ ਗਈ, ਜਦੋਂ ਕੱਢੀ ਤਾਂ ਆਲਮੋਸਟ ਨੀਲੀ ਸੀ, ਉਹ ਵੀ ਵੈਂਟੀਲੇਟਰ 'ਤੇ ਰਹੀ। ਇੱਕ ਬੱਚੀ ਮਿਲੀ ਜਿਹਦੀ ਫੋਸਟ ਡਿਲੀਵਰੀ ਹੋਈ, ਵੀਰ ਔਰ ਭੈਣ ਕਰੋਨਾ 'ਚ ਉਹਨੂੰ ਲੈ ਕੇ ਆਏ ਸੀਗੇ, ਔਰ ਫੋਸਟ ਡਿਲੀਵਰੀ ਕਰਾ ਕੇ ਸੜਕ 'ਤੇ ਹੀ ਸੁੱਟ ਕੇ, ਕਿਸੇ ਨੂੰ ਪਤਾ ਨਾ ਚੱਲੇ, ਉਹਦੇ ਇੰਜੈਕਸ਼ਨਸ ਲੱਗੇ ਕਿਉਂਕਿ ਬੱਚੇ ਦੇ ਲੰਗਸ ਡਿਵੈਲਪਡ ਨਹੀਂ ਸੀਗੇ। ਹੁਣ ਜਦੋਂ ਇੱਦਾਂ ਦੀ ਕੰਡੀਸ਼ਨ 'ਚ ਬੱਚੇ ਆਉਂਦੇ ਨੇ, ਉਹ ਤਾਂ ਆਈ ਸੀ ਯੂ 'ਚ ਰਹਿੰਦੇ ਨੇ। ਇੱਕ ਬੱਚਾ ਆਇਆ ਹੂ ਇਜ਼ ਬੋਰਨ ਟੂ ਅ ਮਾਈਨਰ, ਪ੍ਰੀ ਟਰਮ ਬੋਰਨ ਚਾਈਲਡ, ਮਾਈਨਰ ਬੱਚੇ ਨੂੰ ਹੀ ਨਹੀਂ ਪਤਾ ਕਿ ਮੇਰੇ ਨਾਲ ਕੀ ਹੋ ਗਿਆ। ਇਹ ਬੜੀ ਬਿਗ ਪ੍ਰੋਬਲਮ ਹੈ ਆਪਣੀ ਸੋਸਾਇਟੀ ਦੀ। ਔਰ 28 ਵੀਕ ਪ੍ਰੀ ਟਰਮ ਬੋਰਨ ਤੁਹਾਨੂੰ 28-30 ਹਫ਼ਤਿਆਂ ਦਾ ਬੱਚਾ ਮਿਲਦਾ, ਫਿਰ ਉਹ ਹੋਸਪਿਟਲਾਈਜ਼ ਰਹਿੰਦਾ। ਕ੍ਰਿਟੀਕਲ ਕੰਡੀਸ਼ਨ 'ਚ ਬੱਚੇ ਨੇ ਜਿਹੜੇ, ਉਹ ਸਿੱਧੇ ਹੋਸਪਿਟਲ ਆਉਂਦੇ ਨੇ, ਜਾਂਦੇ ਨੇ, ਪਰ ਫਿਰ ਜਦੋਂ ਰਿਕਵਰ ਕਰ ਜਾਂਦੇ ਨੇ, ਦੈਨ ਦੇ ਆਰ ਨੋਰਮਲ। ਤਾਂ ਮੈਡੀਕਲ ਹਿਸਟਰੀ ਬੱਚੇ ਦੀ ਤੋਂ ਡਰਨਾ ਨਹੀਂ ਚਾਹੀਦਾ ਹੈਗਾ, ਪ੍ਰੈਜ਼ੈਂਟ ਮੈਡੀਕਲ ਹਿਸਟਰੀ ਬੱਚੇ ਦੀ ਦੇਖ ਲੈਣੀ ਚਾਹੀਦੀ ਹੈ। ਕਈ ਵਾਰ HIV ਪੋਜ਼ਿਟਿਵ ਵੀ ਆਇਆ? ਹਾਂਜੀ, ਇਹ ਵੀ ਸਾਡੇ ਕੋਲ ਸੀਗੇ, 3 ਬੱਚੇ ਆਏ ਨੇ, ਉਹਨਾਂ 'ਚੋਂ 2 ਦੀ ਅਡੋਪਸ਼ਨ ਹੋ ਗਈ ਆਲਰੇਡੀ ਇੰਟਰਕੰਟਰੀ। ਅੱਛਾ, ਮੈਂ ਉਹੀ ਜਾਣਨਾ ਚਾਹੁੰਦਾ, ਇੰਟਰਕੰਟਰੀ? ਹਾਂਜੀ, ਉਹ 'ਚੋਂ ਇੱਕ ਬੇਟੀ ਸੀ, ਉਹ ਫੁੱਟਪਾਥ 'ਤੇ ਹੀ ਰਹਿੰਦੇ ਸੀ, ਮਦਰ ਵੀ ਫੁੱਟਪਾਥ 'ਤੇ ਰਹਿੰਦੀ ਸੀ, ਉਹ ਵੀ ਰਹਿੰਦੀ ਸੀਗੀ, ਅਤੇ ਮਦਰ ਦੀ ਕਿਸੇ ਵੀ ਕਾਰਨ ਕਰਕੇ, ਬੈਗਿੰਗ 'ਚ ਜਾਂ ਕਿਸੇ ਵੀ ਚੀਜ਼ ਕਰਕੇ, ਕਿਸੇ ਮੈਡੀਕਲ ਏਲਮੈਂਟ ਨਾਲ ਡੈਥ ਹੋ ਗਈ, ਔਰ ਬੱਚਾ ਇਕੱਲਾ ਰਹਿ ਗਿਆ ਫੁੱਟਪਾਥ 'ਤੇ। ਤਾਂ ਕਿਸੇ ਨੋਨ, ਜਿੰਨਾ ਜਿਹੜੇ ਇਲਾਕੇ ਦੇ ਲੋਕ ਸੀ, ਉਹਨਾਂ ਨੇ ਉਹਨੂੰ ਰੈਸਕਿਊ ਕਰਕੇ ਬੱਚਾ ਸਾਡੇ ਕੋਲ ਆ ਗਿਆ। ਔਰ ਬੱਚੇ ਦੀ ਏਜ ਸੀਗੀ 5 ਸਾਲ, ਔਰ 5 ਸਾਲ ਤੱਕ ਕਿਸੇ ਨੇ ਉਹਦਾ ਮੈਡੀਕਲ, ਉਹਨਾਂ ਨੂੰ ਫੁੱਟਪਾਥ 'ਤੇ ਰਹਿਣ ਵਾਲਿਆਂ ਨੂੰ ਕੋਈ ਮੈਡੀਕਲ ਸਹੂਲਤ ਹੈ ਹੀ ਨਹੀਂ, ਉਹਨਾਂ ਦਾ ਕੋਈ ਟੈਸਟ ਹੀ ਨਹੀਂ ਕਦੇ ਹੋਇਆ ਨਾ। ਹੁਣ ਜਦੋਂ ਬੱਚਾ ਸੰਸਥਾ 'ਚ ਆਉਣਾ, ਤਾਂ ਉਹਦਾ ਮੈਡੀਕਲ ਅਸੀਂ ਕਰਾ ਕੇ ਹੀ ਲੈ ਕੇ ਆਉਂਦੇ ਹਾਂ। ਜਦੋਂ ਮੈਡੀਕਲ ਕਰਾਇਆ ਤਾਂ ਉਹਦੇ 'ਚ ਡਾਇਗਨੋਜ਼ ਹੋਇਆ, ਪਹਿਲਾਂ ਤਾਂ ਐਂ ਲੱਗਿਆ ਵੀ ਨਹੀਂ ਹੋ ਨਹੀਂ ਸਕਦਾ, ਪਰ ਫਿਰ ਜਦੋਂ ਦੁਬਾਰਾ ਕਰਾਇਆ, ਉਹਦੇ 'ਚ ਫਿਰ ਇਹ ਆਇਆ ਕਿ ਬੱਚਾ HIV ਪੋਜ਼ਿਟਿਵ ਪਾਇਆ ਗਿਆ, ਅਤੇ ਉਹ ਸਾਡਾ ਫਿਰ ਬੈਠਿਆ ਅਤੇ ਕਿਹਾ ਕਿ ਵੀ ਨਹੀਂ, ਬਾਕੀ ਐਕਚੁਅਲ 'ਚ ਆਪਣੇ ਸਮਾਜ ਦੇ ਵਿੱਚ ਕਈ ਲੋਕ ਇਹ ਬੱਚਿਆਂ ਤੋਂ ਵੀ ਡਰ ਜਾਂਦੇ ਨੇ, ਪਰ ਅਸੀਂ ਇਹ ਨਹੀਂ ਸੋਚਦੇ। ਅਸੀਂ ਇਹ ਸੋਚਦੇ ਹਾਂ ਕਿ ਅਗਰ ਸਾਡੇ ਕੋਲ ਕੋਈ ਬਿਮਾਰ ਸਪੈਸ਼ਲ ਨੀਡ ਬੱਚਾ ਆਉਂਦਾ, ਤਾਂ ਬਹੁਤ ਬਹੁਤ ਇੰਟਰ ਡਿਸਟ੍ਰਿਕਟ ਸਾਨੂੰ ਫੋਨ ਆਉਂਦੇ ਨੇ, ਕਿਉਂਕਿ ਉਹਨੂੰ ਇਹ ਪਤਾ ਕਿ ਹੋਰ ਕੋਈ ਇਹ ਬੱਚਾ ਐਕਸੈਪਟ ਕਰੇ ਨਾ ਕਰੇ, SGB ਨੇ ਸਾਨੂੰ ਜਵਾਬ ਨਹੀਂ ਦੇਣਾ। ਅਤੇ ਉਹ ਬੱਚਾ ਅਸੀਂ ਲੈ ਕੇ ਆਉਂਦਾ, ਉਹਦੀ ਬਹੁਤ ਕੇਅਰ ਕੀਤੀ, ਉਹਦੀ ਮੈਡੀਸਿਨ ਸ਼ੁਰੂ ਕੀਤੀ,
मेडिसिन बड़िया स्ट्रोंग होंदिया ने। 15 किलो तो बच्चे का भार 9 किलो ते आ गया, जो उठती सी आया ही हिलती सी। मतलब ओदे लई भैन जी ने जसबीर कौर प्रेसिडेंट ने साडी फाउंडेशन दे उन्हां दे घर च ओ रही ते उन्हां ने मैं देखिया क्योंकि मैं भी इत्थे सी ओदे मूंह दे विच दो दो चमचे खिचड़ी भी पाई हुई आ क्योंकि उन्हों मेडिसिन करके जरूरी सी दवाई देनी बहुत ते उन्हें वॉमिट करनी और फिर उस तो बाद फिर कुछ बना के देना। उन्हों मैगी बड़ी पसंद सी थोड़ी जी वो देनी फ्रूट्स देने मीनस उन्हों दिन दे विच दो दो तीन तीन चमचे खवाई जाने भी इनू डाइट चाहिए आ ता ही ये काउंटरैक्ट कर सकती आ। और बहुत खुशी है सानू ये दसते हुए, सब तो वध खुशी भैन नू होई सीगी उस दिन जिस दिन ये पता चलिया कि उहदी एक्सेप्टेंस होगी और वो USA जाऊगी। शी इज लीडिंग अ नॉर्मल एंड वेरी हैप्पी लाइफ। एक जिहड़े बच्चे इत्थे आउंदे आ इमोशनली अटैच भी हो जाते होंगे तुसीं उहनां नाल, ते जे कोई उहो जिहा बच्चा अडोप्ट हुंदा ਉਦੋਂ ਬਾਅਦ ਉਦੋਂ ਕਿਹੋ ਜਿਹੀ ਸਿਚੁਏਸ਼ਨ ਹੁੰਦੀ ਹੈ? ਸੀ ਮੈਂ ਪਰਸਨਲੀ ਇਹ ਫੀਲ ਕਰਦੀ ਹਾਂ, ਮੈਂ ਆਪਣੇ ਕੇਅਰ ਟੇਕਰਸ ਨੇ ਜਿਹੜੇ ਸਭ ਤੋਂ ਵੱਧ ਦੋ ਜੁੜਦੇ ਨੇ ਬੱਚਿਆਂ ਨਾਲ, ਇੱਕ ਦੋ ਕੇਸ ਐਵੇਂ ਦੇ ਹੋਏ ਕਿ ਉਹ ਚੋਰੀ ਚੋਰੀ ਲੁੱਕ ਲੁੱਕ ਕੇ ਦੇਖਣ ਆਏ, ਪੇਰੈਂਟਸ ਨੂੰ ਮਿਲਣ ਆਏ, ਬਾਅਦ ਚੋਂ ਬਹੁਤ ਮੇਰੇ ਨਾਲ ਪੁੱਛਿਆ। ਹਾਂਜੀ, ਕਿਉਂਕਿ ਉਹ ਜ਼ਿਆਦਾ ਜੁੜਦੇ ਨੇ। ਤੁਸੀਂ ਉਹ ਬੁਲਾਉਂਦੇ ਨਹੀਂ? ਨਹੀਂ ਨਹੀਂ, ਮੈਂ ਤਾਂ ਬੱਚਿਆਂ ਨੂੰ ਲੈ ਕੇ ਮੈਂ ਉਹਨਾਂ ਦੇਖਣਾ ਉਹ ਤਾਂ ਹੈ, ਪਰ ਕੇਅਰ ਟੇਕਰਸ ਜੋ ਵੱਧ ਸਮਾਂ ਉਹਨਾਂ ਨਾਲ ਰਹਿੰਦੇ ਨੇ, ਜਿਨ੍ਹਾਂ ਨੇ ਉਹਨਾਂ ਦੀ ਚੰਗੇ ਮਾੜੇ ਸਹੀ ਗੱਲ ਸਮ ਮੈਂ ਇੰਸਟਰਕਸ਼ਨਸ ਤਾਂ ਉਹਨਾਂ ਨੂੰ ਹੀ ਦਿੰਦੀ ਹਾਂ ਵੀ ਮੈਨੂੰ ਇਹ ਦੇਣਾ ਅਤੇ ਮੈਨੂੰ ਰੋਜ਼ ਮੈਂ ਫੀਡਬੈਕ ਲੈਣੀ ਆ, ਅਤੇ ਉਹਨਾਂ ਨੂੰ ਮੈਂ ਹਮੇਸ਼ਾ ਇੱਕੋ ਚੀਜ਼ ਮੈਂ ਦਿਖਾਉਂਦੀ ਹਾਂ। ਇਹ ਮੈਂ ਪੇਰੈਂਟਸ ਨੂੰ ਕਈ ਵਾਰ, ਕਈ ਪੇਰੈਂਟਸ ਦਾ ਮਨ ਹੁੰਦਾ ਵੀ ਅਸੀਂ ਵਿਜ਼ਿਟ ਕਰਨਾ ਕਿ ਬੱਚਾ ਕਿੱਥੇ ਰਹਿ ਰਿਹਾ ਸੀ, ਅਤੇ ਮੈਂ ਹਮੇਸ਼ਾ ਉਹ ਕੇਅਰ ਟੇਕਰਸ ਨੂੰ ਕਹਿੰਦੀ ਹਾਂ ਕਿ ਮੈਂ ਕਿਹਾ ਵੀ ਇਹ ਬੱਚਾ ਜਦੋਂ ਆਪਣੀ ਮਾਂ ਦੀ ਗੋਦੀ 'ਚ ਹੈ ਵੀ ਦੇਖੋ ਤੁਹਾਨੂੰ ਕਿਵੇਂ ਲੱਗ ਰਿਹਾ। ਕਹਿੰਦੇ ਦੀਦੀ ਸਾਨੂੰ ਬਹੁਤ ਖੁਸ਼ੀ ਹੋ ਰਹੀ ਆ। ਮੈਂ ਕਿਹਾ ਵੀ ਤੁਸੀਂ ਇਹੀ ਸੋਚਣਾ ਕਿ ਅੱਜ ਇੱਕ ਬੱਚੇ ਨੂੰ ਉਹਦੀ ਮਾਂ ਮਿਲ ਗਈ, ਅਤੇ ਇਸ ਤੋਂ ਵੱਧ ਖੁਸ਼ੀ ਦੀ ਕੋਈ ਗੱਲ ਹੀ ਨਹੀਂ ਹੋ ਸਕਦੀ। ਆਪਾਂ ਸੈਲੀਬ੍ਰੇਟ ਕਰਨਾ, ਜਿੱਦਣ ਵੀ ਸਾਡੀ ਇੱਥੇ ਅਡੋਪਸ਼ਨ ਹੁੰਦੀ ਹੈ ਅਸੀਂ ਸੈਲੀਬ੍ਰੇਟ ਕਰੀਦਾ ਕਿ ਇੱਕ ਇੱਕ ਬੱਚੇ ਨੂੰ ਅਸੀਂ ਇੱਕ ਪਰਿਵਾਰ ਦੇ ਤਾ, ਰਿਸ਼ਤੇ ਦੇ ਤੇ। ਔਰ ਇਹ ਸਾਡਾ ਜਿਹੜੀ ਏਜੰਸੀ ਹੈ ਉਹਦੀ ਅਡੋਪਸ਼ਨ ਪਰਸੈਂਟੇਜ 96-97 ਮੈਂ ਹਾਂ, ਵੀਰ ਨੇ, ਭੈਣ ਹੈ ਸਾਡਾ, ਅਸੀਂ ਤਾਂ ਇਹ ਹੁੰਦਾ ਵੀ ਵੀਰ ਵੀ ਕਹਿੰਦੇ ਇੱਕ ਮੈਨੂੰ ਬਹੁਤ ਚਿਰ ਹੋ ਗਿਆ, ਹੁਣ ਆਪਾਂ ਇਹਦੇ ਲੀਗਲੀ ਫਰੀ ਦੀ ਗੱਲ ਕਰ ਲਈਏ। ਜੋ ਵੈਲੀਡੇਟ ਕਰਦਾ ਕਿ ਹੁਣ ਇਹ ਬੱਚਾ ਤੁਸੀਂ ਅਡੋਪਸ਼ਨ ਚ ਪਲੇਸ ਕਰ ਸਕਦੇ ਹੋ। ਜਿਵੇਂ ਦੋ ਹੋਰ ਚੀਜ਼ਾਂ ਨੇ ਜਿਹੜੀਆਂ ਗਵਰਨਮੈਂਟ ਨੇ ਇੰਟਰੋਡਿਊਸ ਕੀਤੀਆਂ ਨੇ, ਨੋਨ ਵਿਜ਼ਿਟੇਸ਼ਨ ਤੇ ਅਨਫਿਟ ਗਾਰਡੀਅਨਸ ਵਾਲੀਆਂ, ਉਹਦੇ ਅੰਡਰ ਵੀ ਲੀਗਲੀ ਆਮ ਕਰਕੇ ਜਿਹੜਾ ਬੱਚਾ ਸਰੈਂਡਰ ਹੈ, ਔਰਫਨ ਹੈ, ਅਬੈਂਡਨ ਹੈ, ਇਸ ਕੈਟੇਗਰੀ ਦਾ ਹੈ, ਅਗਰ ਉਹ 0-2 ਈਅਰਸ ਦਾ ਤਾਂ ਉਹਨੇ 2 ਮਹੀਨੇ 'ਚ ਲੀਗਲੀ ਫਰੀ ਹੋਣਾ ਹੁੰਦਾ, ਚਾਈਲਡ ਵੈਲਫੇਅਰ ਕਮੇਟੀ ਨੇ ਕਰਨਾ ਹੁੰਦਾ। ਅਗਰ ਉਹ 2 ਸਾਲ ਤੋਂ ਵੱਡਾ ਤਾਂ 4 ਮਹੀਨੇ 'ਚ ਉਹ ਆਟੋਮੈਟਿਕ ਪ੍ਰੋਸੈਸ ਸਟਾਰਟ ਹੋ ਜਾਂਦਾ। ਐਡਵਰਟਾਈਜ਼ਮੈਂਟ ਦਿੰਦੇ ਨੇ, ਕੋਈ ਕਲੇਮ ਕਰਨਾ ਚਾਹੁੰਦਾ ਉਹਦੇ ਵੀ ਕੰਡੀਸ਼ਨਸ ਹੁੰਦੀਆਂ ਨੇ। ਔਰ ਉਸ ਤੋਂ ਬਾਅਦ ਜਦੋਂ ਬੱਚਾ ਲੀਗਲੀ ਫਰੀ ਫੋਰ ਅਡੋਪਸ਼ਨ ਹੋ ਗਿਆ, ਦੈਟ ਮੀਨਸ ਕਿ ਬੱਚਾ ਅਡੋਪਸ਼ਨ ਦੇ ਰੈਫਰਲਸ 'ਚ ਜਾਣਾ ਸ਼ੁਰੂ ਹੋ ਜਾਏਗਾ। ਪੇਰੈਂਟਸ ਦਾ ਵੇਟਿੰਗ ਪੀਰੀਅਡ ਹੈ 3 ਸਾਲ, 3.5 ਸਾਲ, ਬੱਚੇ ਆਫਟਰ ਲੀਗਲੀ ਫਰੀ 20 ਦਿਨ 'ਚ ਚਲੇ ਜਾਂਦੇ ਨੇ। ਹਾਂਜੀ, ਕਦੇ ਐਂ ਵੀ ਹੋਇਆ ਵੀ ਕਿਸੇ ਪੇਰੈਂਟਸ ਨੇ ਬੱਚਾ ਲੈ ਲਿਆ, ਅਡੋਪਟ ਕਰ ਲਿਆ, ਬਾਅਦ ਦੇ ਵਿੱਚ ਉਹਨਾਂ ਦਾ ਕਿਸੇ ਕਾਰਨ ਮਨ ਬਦਲ ਗਿਆ ਜਾਂ ਹੋਰ ਉਹ ਦੁਬਾਰਾ ਫਿਰ ਸਰੈਂਡਰ ਕਰਨ? ਸਮਟਾਈਮਸ ਇਹ ਜਿਹੜੀਆਂ ਪ੍ਰੋਬਲਮਸ ਨੇ ਛੋਟੇ ਬੱਚਿਆਂ 'ਚ ਤਾਂ ਆਉਂਦੀਆਂ ਨਹੀਂ, ਛੋਟੇ ਬੱਚਿਆਂ 'ਚ ਇੱਕ ਵਾਰ ਆਈ ਬਿਕੋਜ਼ ਬੱਚਾ ਮੈਡੀਕਲੀ ਆਪਣੇ ਕੋਲ ਜਦੋਂ ਸੀਗਾ, ਕਈ ਮੈਡੀਕਲ ਡਾਇਗਨੋਸਿਸ ਨੇ ਜਿਹੜੇ ਕਿ ਕੁਛ ਜਿਵੇਂ 2 ਮੰਥਸ ਦਾ ਬੱਚਾ ਹੈ ਅਗਰ ਉਹ ਲੀਗਲੀ ਫਰੀ ਹੋ ਗਿਆ ਤਾਂ ਵਿਦ 3 ਮੰਥਸ ਦੇ ਹੁੰਦੇ ਹੁੰਦੇ ਉਹਨੇ ਚਲੇ ਜਾਣਾ। ਕਈ ਮੈਡੀਕਲ ਇਸ਼ੂਜ਼ ਡਾਇਗਨੋਸ ਨਹੀਂ ਹੁੰਦੇ ਤਾਂ ਬੱਚਾ ਮੈਡੀਕਲੀ ਨੋਰਮਲ ਕੈਟੇਗਰੀ 'ਚ ਹੀ ਅਡੋਪਸ਼ਨ 'ਚ ਦਿੱਤਾ ਜਾਂਦਾ। ਤਾਂ ਇੱਕ ਵਾਰ ਹੋਇਆ ਕਿ ਬੱਚਾ ਨੋਰਮਲ ਕੈਟੇਗਰੀ 'ਚ ਹੀ ਅਡੋਪਸ਼ਨ 'ਚ ਜਾਣਾ ਸੀ, ਪੇਰੈਂਟਸ ਨੇ ਉਹਨੂੰ ਲੈਣ ਆਉਣਾ ਸੀ, ਪੇਰੈਂਟਸ ਦੇ ਲੈਣ ਆਉਣ ਤੋਂ 5 ਡੇਜ਼ ਪਹਿਲਾਂ ਬੱਚਾ ਨੂੰ ਥੋੜ੍ਹੀ ਜਿਵੇਂ ਨੋਰਮਲ ਵੈਦਰ ਚੇਂਜ ਹੋਇਆ, ਖਾਂਸੀ ਜ਼ੁਕਾਮ ਹੋ ਗਿਆ, ਤਾਂ ਭੈਣ ਜੀ ਨੇ ਸਾਡੇ ਡਾਕਟਰ ਨੇ, ਡਾਕਟਰ ਮਹਿਕ ਬਾਂਸਲ, ਸ਼ੀ ਇਜ਼ ICU ਸਪੈਸ਼ਲਿਸਟ, ਸਾਡੇ ਨਾਲ ਬਹੁਤ ਦੇਰ ਤੋਂ ਜੁੜੇ ਹੋਏ ਨੇ, ਉਹਨਾਂ ਨਾਲ ਗੱਲ ਕੀਤੀ ਤਾਂ ਮੈਮ ਨੇ ਇਹੀ ਕਹਿਤਾ, ਕਹਿਤੇ ਵੀ ਮੈਮ ਵੀ ਜਸਬੀਰ ਦੀਦੀ ਆਪ ਨਾ ਇਸਕੋ ਹੋਸਪਿਟਲ ਭੇਜ ਦਿਓ, ਤੋ ਮੈਂ ਯਹੀਂ ਪੇ ਇਸਕੋ ਠੀਕ ਕਰ ਦੂੰਗੀ, ਵੀ ਇਸਨੇ ਅਡੋਪਸ਼ਨ ਮੇ ਟ੍ਰੈਵਲ ਕਰਨਾ। ਉਹ ਕੁਦਰਤੀ ਮੈਮ ਕੋਲ ਚਲੀ ਗਈ, ਤੇ ਮੈਮ ਦਾ ਨੈਕਸਟ ਡੇ ਮੈਨੂੰ ਕਾਲ ਆਈ, ਕਹਿੰਦੇ ਵੀ ਏਕਮ ਵੀ ਨਾ ਮੁਝੇ ਇਸਕੀ ਈਕੋ ਕਰਾਨੀ ਪੜੇਗੀ, ਇਸਕੀ ਨਾ ਮੁਝੇ ਮਰਮਰਿੰਗ ਲੱਗ ਰਹੀ ਹੈ। ਔਰ ਜਦੋਂ ਈਕੋ ਕਰਾਈ ਤਾਂ ਉਹਦੇ ਫਿਸਟੂਲਾਜ਼ ਆ ਗਏ ਹਾਰਟ 'ਚ, ਔਰ
फिर ओबियसली सी टी एन जी ओ नैक्सट टैसट है, तो मैं पेरेंट्स को इमीडिएटली इनफॉर्म किया कि इदा करके बच्चे आ हैल्थ प्रॉब्लम आ गई। ओबियसली हम उन्होंने तो नॉर्मल बच्चा चाहिए सीगा, तो फिर वह सोचने लग गए अस क्या भी डिसीजन इज 100% योर्स कि तुम जो भी डिसीजन लोगे वो ठीक है। वो कहें सी टी एन जी ओ, सी टी एन जी ओ तो पता लग्या कि बच्चे की 5-6 ईयर्स तक जाते सर्जरी भी हो सकती है, भी इन्हें ऑटोमैटिकली नहीं क्योर होना। तो उत्थे फिर उन्होंने माइंड चेंज हो गया, उत्थे फिर आप पूरी सपोर्ट करते हैं क्योंकि अदरवाइज की होंगे अगर तुम रैफरल च बच्चा आ गया तुम उस बच्चे नहीं लिता तो तुम फिर 2.5 साल पिछले चले जाओगे वेटिंग सीनियोरिटी। पेरेंट्स का फॉल्ट नहीं, फिर आप इधरों मैडिकल रिपोर्ट्स ला के कारा मेल की, कारा ने उन्होंने नैक्सट रैफरल दिता, उन्होंने उन्होंने सीनियोरिटी कोई चेंज नहीं आया। ऐदा दिया रीजनस छोटे बच्चों ने, व्डे बच्चों के होंगे असल च देखो बच्चे डिफरेंट बैकग्राउंडस तो आते हैं, बच्चे कई बार ने जेडे सच झूठ सब बोलते हैं। हुण जेडे बच्चे ने स्ट्रीट ते सरवाइव करना वो घर के बच्चे नालों बहुत डिफरेंट होएगा। इदा ही साडे कोल एक ओल्डर चाइल्ड आया 6-7 महीने वो साडे कोल रही, उन्हें सानू जो दसिया बस उन्हें पूछना कि तेरे मम्मा का नाम ये, पापा का नाम ये, कहाँ रहते हो पता नहीं, भाई बहन कितने हैं, ऐसे ऐसे स्टोरियाँ सुनाई गई सुनाई गई सुनाई गई। एट द एंड ऑफ द डे जो दी अडोप्शन असी करनी सी तो उन्होंने वो पढ़ाई तो बहुत डरती सी, उन्होंने ये पता लग गया भी मैनू तो पढ़ना पेगा, फिर उन्हें सच दसिया। इदा दिया जिहड़ियां सच की सी फिर कि मेरे पेरेंट्स हैगे ने, मेरा एड्रेस ये आ भी मेरी माँ फैक्ट्री वर्कर हैगी आ ते मैनू किते जान नहीं दिंदी, भी मैनू कहंदी आ छोटे भैन भरा संभाल, मैं तां करके भज जांदी आ। एंड दैन वी गॉट टू नो कि वो 6वीं बार भजी सी, 5 बार फड़ी गई, 6वीं बार नहीं फड़ी गई तो साडे कोल आ गई। बस इदा दिया जिहड़ियां सर्कमस्टांसिस ने इन्ना च हो जाए थ्रू कारा है जी, मतलब साड़ी एजेंसी तो अडोपशन की जी हैगी रेट इट्स वेरी सक्सेसफुल। थैंक यू।